हेलो, वेलकम टू ऑल ऑफ यू। अज आप गल करनी हैगी आइलस राइटिंग की। ठीक है, तो इस वीडियो दे विच मैं थोनू ऐसे किन्नी टाइप्स ही होंगे टास्क टू दे विच, ठीक है, की स्ट्रक्चर होंदा उन्हां दा, ठीक है, किहड़ियां वेरिएशन तुसी यूज़ कर सकते हो और किहड़ियां नहीं कर सकते, ठीक है, और एक सैंपल आंसर, ठीक है, डिस्कस करांगे। तो थोनू जिहड़े वकैब सेंटेंस वेरिएशन स्ट्रक्चर टाइप्स ऐसे दियां एक वीडियो दे विच सारा कुछ जिहड़ा टास्क टू दे रिलेटेड हैगा गा डिस्कस करांगे। ठीक है, तो वीडियो थोड़ी लेंथी हो सकती है बट यूजफुल होगी थोड़े लिए। ठीक है, तो आप स्टार्ट करते हैं टास्क टाइप तो। ठीक है, ये टास्क टू ले अपनी स्पेशली वीडियो हैगी है राइटिंग टास्क टू की। ठीक है, जीटी स्टूडेंट्स और एज वेल एज एकेडमिक स्टूडेंट्स दोनों के लिए ही इनफॉर्मेटिव होएगी। ठीक है, तो टास्क टाइप अपने को फर्स्ट हैगी एडवांटेजेस एंड डिसएडवांटेजेस। ठीक है, तो जी अपने को एडवांटेजेस एंड डिस मैं थोड़ा स्ट्रक्चर मतलब कि लिटल बिट एलैबोरेट करूँगी कि केड़ा ऐसी किस तरीके ना लिखना होंगे। ठीक है, तो वो चीज़ थोड़ा देख लेना कि एडवांटेजेस एंड डिसएडवांटेजेस जरा अपने को ऐसे है गा ये दोनों ही मैनशन करने होंगे आप। ठीक है, मैरिट्स एज वेल एज डीमेरिट्स। ठीक है, उस तो बाद अपने को होंगे गा एडवांटेजेस आउट वे द डिसएडवांटेज। ठीक है, जिहड़ा आउटवे वाला हुंदा ना आउटवे उहदे विच की है जिहड़े वर्ड दे नाल आउटवे लगा, अगर आउटवे इत्थे अपने कोल डिसएडवांटेजेस आ उहदे नाल आउटवे लगा तां आपां डिसएडवांटेजेस ज़्यादा दसांगे, अगर एडवांटेजेस दे आउट नाल आउटवे लगा हैगा तां एडवांटेजेस ज़्यादा दसांगे। ठीक है, लाइक की है, दो बीपी जां तां बना दो एडवांटेजेस दे, एक बना दो डिसएडवांटेजेस, जां दो बीपी बना के ही एक दे विच दो पॉइंट दे दो, एक च एक दे दो। ठीक है, तो इस तरीके नाल आपां ए वाला ऐसे करदे हुंदे आ। उस तो अगे अपने को पॉजिटिव नैगेटिव डेवलपमेंट, तो ये एक मिसटेक करते हैं स्टूडेंट कि दोनों साइड चले जाते हैं। ठीक है, पॉजिटिव और नैगेटिव साइड, बट ये चीज़ नहीं करनी हैगी कि पॉजिटिव नैगेटिव ऐसे दे विच और पाया हुंदा। ठीक है, पॉजिटिव और नैगेटिव पूछा हुंदा उन्होंने अपन, मतलब कि डायरेक्ट क्वेश्चन हुंदा, जां तां पॉजिटिव वो कहिंदे जां नैगेटिव, तुसीं दसो पॉजिटिव आ जां नैगेटिव है। ठीक है, तो दोनों पार्शली नहीं जाना, एक साइड जाना पॉजिटिव और नैगेटिव। अगर तुसीं टास्क दा फुल रिस्पोंस नहीं दिंदे, लाइक कि स्टेटमेंट जो तुहानूं गिवन है उहदा रिस्पोंस तुसीं फुली नहीं दिंदे, तां उह तुहाडे टास्क रिस्पोंस नूं वीक करदा है। सो जिद्दां दा आपां नूं क्वेश्चन पुछिआ उसे तरीके नाल ही आपां उहनूं आंसर करना हुंदा वा। उस तो अगे अपने को बोथ व्यूज एंड ओन ओपीनियन। ठीक है, तो दोनों व्यूज डिस्कस करने होंगे जोड़े भी अपने स्टेटमेंट के गिवन होंगे। ठीक है, उस तो बाद ओन ओपीनियन, ओपीनियन के लिए कभी भी तीसरा बीपी नहीं बनाना। ठीक है, थर्ड बीपी तैयार कर देंगे, उस ओपीनियन जरा ऐड कर दे, चीज़ नहीं करनी, रोंग मैथड आ। अपना ओपीनियन तुम्हें कंकलूजन के देना है। ठीक है, बोथ व्यूज ऐसे दोनों व्यूज डिस्कस करके एक बीपी वन च एंड बीपी टू के सैकेंड पॉइंट डिस्कस करके उस तो बाद ओन ओपीनियन अपना की है कंकलूजन के देना है। ठीक है, उस तो बाद अपने को हैगी एग्री और डिसएग्री। ठीक है, तो इस भी अपन पूछा होंगे गा एग्री और डिसएग्री, ना कि यह पूछा होंगे एग्री एंड डिसएग्री। ठीक है, ये चीज़ नहीं पूछी होंगी, और पूछा होंगे अपन, सो एक साइड ही जाओगे फुली। अगर तुम एग्री हो तो इंट्रो तो लैके कंकलूजन तक एग्री ही रहोगे, अगर तुम डिसएग्री हो गए तो इंट्रो तो लैके कंकलूजन तक डिसएग्री ही रहोगे। सिक इनका मतलब की आ पार्शली नहीं जाना, एग्री ज डिसएग्री एक चीज़ लिखनी है। ठीक है, उस तो अगे अपने को सेम ऐसे ही होंगे एग्री डिसएग्री, बट ये एक्सटेंट पूछी गई होंगी टू वट एक्सटेंट। ठीक है, तो दोनों ऐसे डिफरेंस है कि एग्री डिसएग्री वाली साइड तुम जस्ट एक साइड ही जा सकते हैं, जब एग्री या डिसएग्री, बट जो अपने को है टू वट एक्सटेंट, ये एक साइड भी जा सकते हैं कंप्लीटली करके। ठीक है, कि तुम कह सकते आई कंप्लीटली एग्री विद दिस सैड नोशन। ठीक है, वो तुम बिल्कुल एक साइड जा सकते हैं, अगर तुम पार्शली जाना है तो तुम कह सकते हैं आई पार्शली एग्री विद दिस स्टेटमेंट। ठीक है, कि तुम पार्शली एग्री, फिर तुम दोनों का पॉइंट लार्जली भी जा सकते हैं, फिर तुम एक ज़्यादा और एक थोड़े पॉइंट्स जो देने होंगे। ठीक है, यही होंगे अपने को एक्सटेंड वाला ऐसे। उस तो अगे अपने को है प्रॉब्लम सोल्यूशन। ठीक है, तो प्रॉब्लम सोल्यूशन के होंगे गा अगर स्टेटमेंट ध्यान पढ़ना, जो अपने एग्जाम दी जाती है स्टेटमेंट, उन्होंने ध्यान देखो कि अपन प्रॉब्लम पूछी आ ट्रेंड के मगर या फिर रीज़न पूछा है। ठीक है, रीज़न सोल्यूशन के काफ़ी स्टूडेंट्स जो मिसटेक करते, दोनों ऐसे अलग अलग है। अगर प्रॉब्लम पूछी है तो मतलब इस चीज़ के नाल होएगा कि प्रॉब्लम्स आ सकती वो दसनी है, अगर रीज़न पूछा गया तो रीज़न सोल्यूशन के होंगे सोल्यूशन आप दोनों ही देने होंगे। ठीक है, प्रॉब्लम वाले भी एंड रीज़न वाले भी, बट रीज़न पूछा तो ये चीज़ क्यों हो रही है, बट अगर प्रॉब्लम पूछी आ तो ये चीज़ होने के प्रॉब्लम हो सकती है, तो दोनों वक्रे वक्रे क्वेश्चन है, तो उस तरीके ही अपने आंसर करना है। तो ये अपने को ए टाइप्स के टास्क होंगे। ठीक है, टास्क टाइप्स। ठीक है, टास्क टू अपने को ए टाइप्स के होंगे, ए वाली टाइप्स होंगे ने, इदा इन्हों का स्ट्रक्चर करीदा। ठीक है, भी किन्ने बीपी बनाने, किस तरीके दे नाल लिखना, वो चीज़ इदा करीदी है। ठीक है, उस तो अगे आप गल करते हैं स्ट्रक्चर की। ठीक है, ये स्ट्रक्चर है सब लाइक जिन्ने भी टाइप्स ऐसे है उन्होंने लिए कि तुम मतलब लिखना बीपी वन के लिखना, बीपी टू च की लिखना, इंट्रो कि करनी है, कंकलूजन कि करना, वो चीज़ दसनी है। ठीक है,
ਤਾਂ ਇੰਟਰੋ ਲਾਈਕ ਆਪਣੇ ਕੋਲ ਹੈਗੀ ਆ ਰੀਫਰੇਸ ਪਲੱਸ ਥੀਸੀ ਲਾਈਨ, ਤਾਂ ਕਾਫੀ ਸਟੂਡੈਂਟਸ ਵਰਡ ਟੂ ਵਰਡ ਕਰਦੇ ਆ, ਲਾਈਕ ਇੱਕ ਵਰਡ ਉੱਪਰ ਪਿਆ ਉਹਨੂੰ ਨੀਚੇ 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 ਉਤਾਰ ਕੇ ਜਿਹੜੀ ਆਪਣੀ ਰੀਫਰੇਸ ਕਰ ਲੈਂਦੇ ਆ। ਬਟ ਉਹ ਚੀਜ਼ ਦੇ ਨਾਲ ਰੀਫਰੇਸ ਨਹੀਂ ਕਰਨੀ ਆਪਾਂ, ਆਪਾਂ ਰੀਫਰੇਸ ਹਮੇਸ਼ਾ ਸੈਂਟੈਂਸ ਟੂ ਸੈਂਟੈਂਸ ਕਰਨੀ ਆ। ਟਰਾਈ ਕਰੋ ਇੱਕ ਕੰਪਲੈਕਸ ਇੱਕ ਪੈਸਿਵ ਇੰਟਰੋ ਦੇ ਵਿੱਚ ਐਡ ਕਰ ਦਿਓ, ਠੀਕ ਹੈ, ਤਾਂ ਜ਼ਿਆਦਾ ਇਫੈਕਟਿਵ ਹੋਏਗੀ। ਲਾਈਕ ਇੰਟਰੋ ਆਪਣਾ ਇੱਕ ਕੀ ਆ ਫਸਟ ਜਿਹੜਾ ਇੰਪ੍ਰੈਸ਼ਨ ਹੁੰਦਾ ਐਗਜ਼ਾਮੀਨਰ 'ਤੇ, ਠੀਕ ਹੈ, ਕਿ ਜਦੋਂ ਉਹ ਪੜ੍ਹੇ ਤਾਂ ਆਪਾਂ ਮਤਲਬ ਕਿ ਉੱਥੋਂ ਹੀ ਪਤਾ ਚੱਲ ਜਾਂਦਾ ਕਿ ਆਪਾਂ ਟਾਸਕ ਕਿੱਦਾਂ ਦਾ ਲਿਖਿਆ ਹੋਊਗਾ। ਸੋ ਜਿਹੜੀ ਆਪਣੀ ਇੰਟਰੋ ਨੂੰ ਬਹੁਤ ਵਧੀਆ ਲਿਖਿਆ ਕਰੋ, ਵੇਰੀਏਸ਼ਨ ਉਸੇ ਵਿੱਚ ਵੀ ਐਡ ਕਰਿਆ ਕਰੋ, ਠੀਕ ਹੈ। ਰੀਫਰੇਸ ਦੇ ਵਿੱਚ ਤੁਸੀਂ ਇੱਕ ਕੰਪਲੈਕਸ ਇੱਕ ਪੈਸਿਵ ਐਡ ਕਰ ਦਿਓ ਤਾਂ ਵੇਰੀਏਸ਼ਨ ਇਨਫ ਹੋ ਜਾਂਦੀ ਹੈ। ਉਸ ਤੋਂ ਅੱਗੇ ਥੀਸੀ ਲਾਈਨ, ਠੀਕ ਹੈ, ਤਾਂ ਥੀਸੀ ਲਾਈਨ ਦੇ ਵਿੱਚ ਇਹ ਕਲੀਅਰ ਕਰਨਾ ਹੁੰਦਾ ਕਿ ਤੁਸੀਂ ਅਪਕਮਿੰਗ ਪੈਰਾਗ੍ਰਾਫਸ ਦੇ ਵਿੱਚ ਕੀ ਡਿਸਕਸ ਕਰਨ ਜਾ ਰਹੇ ਹੋ ਜਾਂ ਤੁਸੀਂ ਕਿਹੜੀ ਵਾਲੀ ਸਾਈਟ ਹੋ, ਠੀਕ ਹੈ, ਉਹ ਚੀਜ਼ ਦੱਸਣੀ ਹੁੰਦੀ ਆਪਾਂ। ਉਸ ਤੋਂ ਅੱਗੇ ਆਪਣੇ ਕੋਲ ਆ ਗਿਆ BP1, ਠੀਕ ਹੈ, ਤਾਂ BP1 ਦੇ ਵਿੱਚ ਕੀ ਹੁੰਦਾ ਆਪਣੇ ਕੋਲ, ਇੱਕ ਬੇਸਿਕ ਲਾਈਨ, ਟਾਸਕ ਸਟੇਟਮੈਂਟ, ਐਲੈਬੋਰੇਸ਼ਨ, ਐਗਜ਼ਾਮਪਲ ਐਂਡ ਰਿਜ਼ਲਟ, ਇਹ 5 ਪੁਆਇੰਟਸ ਹੁੰਦੇ ਜਿਹੜੇ ਆਪਾਂ BP1 'ਚ ਕਵਰ ਕਰਨੇ ਹੁੰਦੇ ਆ, ਠੀਕ ਹੈ। ਬੇਸਿਕ ਲਾਈਨ ਲਗਾ ਕੇ ਤੁਸੀਂ BP ਸਟਾਰਟ ਕਰ ਦਿੰਦੇ ਹਾਂ, ਪਹਿਲਾਂ ਕਨੈਕਟਰਸ ਲਗਾ ਕੇ ਫਿਰ ਤੁਸੀਂ ਆਪਣੀ ਜਿਹੜੀ ਬੇਸਿਕ ਲਾਈਨ ਲਗਾ ਕੇ BP ਸਟਾਰਟ ਕਰਦੇ ਹਾਂ। ਟਾਸਕ ਸਟੇਟਮੈਂਟ ਜਿਹੜਾ ਤੁਹਾਡਾ ਮੇਨ ਆਈਡੀਆ, ਐਂਡ ਐਲੈਬੋਰੇਸ਼ਨ ਕੀ ਹੁੰਦੀ ਹੈ ਉਹਨੂੰ ਸਪੋਰਟ, ਦੋਨੋਂ ਵਿੱਚ ਫਰਕ ਹੈ, ਦੋਨੋਂ ਚੀਜ਼ਾਂ ਨੂੰ ਮਰਜ਼ ਨਹੀਂ ਕਰਨਾ। ਟਾਸਕ ਸਟੇਟਮੈਂਟ ਤੁਹਾਡਾ ਮੇਨ ਪੁਆਇੰਟ ਹੈ, ਹਾਓ ਇਟਸ ਵਰਕ, ਤੁਹਾਡਾ ਜਿਹੜਾ ਪੁਆਇੰਟ ਉਹ ਕਿੱਦਾਂ ਵਰਕ ਕਰਦਾ ਹੈਗਾ ਉਹ ਤੁਸੀਂ ਐਲੈਬੋਰੇਸ਼ਨ 'ਚ ਦੱਸਣਾ, ਮਤਲਬ ਸਪੋਰਟ ਆਈਡੀਆ। ਕੁਝ ਸਟੂਡੈਂਟਸ ਇਹਨੂੰ ਸਪੋਰਟ ਆਈਡੀਆ ਵੀ ਕਹਿੰਦੇ, ਠੀਕ ਹੈ, ਟਾਸਕ ਸਟੇਟਮੈਂਟ ਦੈਨ ਸਪੋਰਟ ਕਰਨੀ ਉਹਨੂੰ, ਠੀਕ ਹੈ, ਆਪਣੀ ਆਈਡੀਆ ਨੂੰ। ਦੈਨ ਫਿਰ ਐਗਜ਼ਾਮਪਲ ਦੇਣੀ, ਐਗਜ਼ਾਮਪਲ ਦੇ ਵਿੱਚ ਤੁਸੀਂ ਐਨੀ ਫਿਊਚਰ ਪ੍ਰਡਿਕਸ਼ਨ ਵੀ ਐਡ ਕਰ ਸਕਦੇ ਹੋ, ਕੋਈ ਸਰਵੇ ਵੀ ਐਡ ਕਰ ਸਕਦੇ ਹੋ, ਕੋਈ ਸਟੱਡੀ ਵੀ ਐਡ ਕਰ ਸਕਦੇ ਹੋ, ਰਿਸਰਚ ਵੀ ਐਡ ਕਰ ਸਕਦੇ ਹੋ, ਠੀਕ ਹੈ। ਅਤੇ ਐਗਜ਼ਾਮਪਲ ਆਪਣੀ ਪਰਸਨਲ ਨਹੀਂ ਹੋਣੀ ਚਾਹੀਦੀ, ਬਾਕੀ ਤੁਸੀਂ ਜੋ ਮਰਜ਼ੀ ਐਡ ਕਰ ਦਿਓ ਐਗਜ਼ਾਮਪਲ ਦੇ ਵਿੱਚ। ਦੈਨ ਆਪਣੇ ਕੋਲ ਹੈਗਾ ਰਿਜ਼ਲਟ, ਠੀਕ ਹੈ। ਰਿਜ਼ਲਟ ਕੀ ਹੁੰਦਾ, ਰਿਜ਼ਲਟ ਹੁੰਦਾ ਹੈ BP ਦਾ ਓਵਰਆਲ, ਠੀਕ ਹੈ। ਜਿੱਦਾਂ ਆਪਾਂ ਓਵਰਆਲ ਕਰਦੇ ਹੁੰਦੇ ਨਾ Task 1 ਦੇ ਵਿੱਚ ਸਾਰੇ ਐਸੇ ਦਾ, ਉੱਦਾਂ BP1 ਦਾ ਓਵਰਆਲ ਆਪਾਂ ਕੀ ਹੈ ਰਿਜ਼ਲਟ ਦੇ ਵਿੱਚ ਕਰਦੇ ਹੁੰਦੇ ਹਾਂ, ਠੀਕ ਹੈ। ਇਹ ਹੋ ਗਿਆ ਆਪਣਾ BP1, ਇਹ ਇੱਕ ਪੁਆਇੰਟ, ਠੀਕ ਹੈ। ਅਗਰ ਤੁਸੀਂ 2 ਪੁਆਇੰਟ ਲਿਖਦੇ ਹੋ BP2 ਦੇ ਵਿੱਚ, ਤੁਸੀਂ ਫਿਰ ਕੀ ਹੈ ਇੱਦਾਂ ਇੱਕ ਅਲੈਬੋਰੇਟ ਕਰਕੇ ਉਸ ਤੋਂ ਬਾਅਦ ਲਿਖਣਾ ਅਪਾਰਟ ਫਰੋਮ ਦਿਸ ਜਾਂ ਇਨ ਅਡੀਸ਼ਨ ਲਿਖ ਕੇ ਕਨੈਕਟਰ, ਉਸ ਤੋਂ ਬਾਅਦ ਸੈਕਿੰਡ ਪੁਆਇੰਟ ਦੇ ਦੇਣਾ ਹੈਗਾ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਹੀ ਆਪਣੇ ਕੋਲ BP2 ਹੁੰਦਾ ਹੈ। BP2 'ਚ ਵੀ 5 ਪੁਆਇੰਟਸ ਤੁਸੀਂ ਕਵਰ ਕਰਨੇ ਆ, ਬੇਸਿਕ ਲਾਈਨ, ਟਾਸਕ ਸਟੇਟਮੈਂਟ, ਐਲੈਬੋਰੇਸ਼ਨ, ਐਗਜ਼ਾਮਪਲ ਐਂਡ ਰਿਜ਼ਲਟ। ਅਤੇ ਇਹਦੇ ਵਿੱਚ ਤੁਸੀਂ ਵੇਰੀਏਸ਼ਨ ਕਾਫੀ ਐਡ ਕਰਨੇ ਆ, ਲਾਈਕ ਪੈਸਿਵ ਕਰ ਦਿਓ, ਕੰਪਲੈਕਸ ਕਰ ਦਿਓ, ਕੁਐਸਚਨ ਫਾਰਮ ਕਰ ਦਿਓ, ਠੀਕ ਹੈ, ਕੰਡੀਸ਼ਨਲ ਕਰ ਦਿਓ, ਇੱਦਾਂ ਦੇ ਸੈਂਟੈਂਸ ਜਿਹੜੇ ਤੁਸੀਂ ਵੇਰੀਏਸ਼ਨ ਐਡ ਕਰਨੀ ਆ। ਐਂਡ ਵਕੈਬ ਜਿੰਨੀ ਤੁਸੀਂ ਕਰ ਸਕਦੇ ਹੋ ਉਨੀ ਟਰਾਈ ਕਰੋ ਐਡ ਕਰਨ ਦੀ, ਠੀਕ ਹੈ। ਤਾਂ ਆਪਣੇ ਕੋਲ ਇਹ 5 ਪੁਆਇੰਟਸ ਦੋਨੋਂ BP ਦੇ ਵਿੱਚ ਕਵਰ ਕਰਨੇ ਹੁੰਦੇ ਆ। ਉਸ ਤੋਂ ਅੱਗੇ ਆਪਣੇ ਕੋਲ ਆ ਗਿਆ ਕੰਕਲੂਜ਼ਨ, ਠੀਕ ਹੈ। ਤਾਂ ਕੰਕਲੂਜ਼ਨ ਦੇ ਵਿੱਚ ਕੀ ਹੈਗਾ, ਇੱਕ ਚੀਜ਼ ਮਿਸਟੇਕ ਜਿਹੜੀ ਹੈ ਕੰਕਲੂਜ਼ਨ ਦੇ ਵਿੱਚ ਤੁਸੀਂ ਕਰੀ, ਦੈਨ ਤੁਹਾਡਾ ਸਾਰਾ ਟਾਸਕ ਰਿਸਪੋਂਸ ਜਿਹੜਾ ਵੀਕ ਹੋ ਜਾਣਾ। ਉਹ ਕੀ ਹੈ ਕਿ ਕਾਫੀ ਸਟੂਡੈਂਟਸ ਇਹ ਕਰਦੇ ਆ ਕਿ BP1 ਦੇ ਵਿੱਚ ਕੁਛ ਹੋਰ ਲਿਖ ਦਿੱਤਾ, BP2 'ਚ ਕੁਛ ਹੋਰ ਲਿਖ ਦਿੱਤਾ, ਐਂਡ ਕੰਕਲੂਜ਼ਨ ਦੇ ਵਿੱਚ ਉਹ ਆਈਡੀਆ ਲਿਖਣ ਕਿ ਜਿਹੜਾ ਬਿਲਕੁਲ ਵੀ Task 2 ਦੇ ਵਿੱਚ ਲਿਖਿਆ ਹੀ ਨਹੀਂ, ਗੱਲ ਹੀ ਨਹੀਂ ਕੀਤੀ, ਨਾ ਥੀਸੀ ਲਾਈਨ 'ਚ ਉਹਦੇ ਬਾਰੇ ਕੁਛ ਦੱਸਿਆ, ਨਾ ਸਟੇਟਮੈਂਟ ਦੇ ਵਿੱਚ ਕੁਛ ਦੱਸਿਆ ਉਹਦੇ ਬਾਰੇ, ਨਾ ਆਪਾਂ ਰੀਫਰੇਸ ਕਰਨ ਮੌਕੇ ਕੁਛ ਵੀ ਦੱਸਿਆ ਹੈਗਾ, ਬਸ ਕੰਕਲੂਜ਼ਨ ਦੇ ਵਿੱਚ ਇੱਕ ਡਿਫਰੈਂਟ ਜਿਹਾ ਆਈਡੀਆ ਐਡ ਕਰ ਦੇਣਗੇ, ਠੀਕ ਹੈ। ਤਾਂ ਉਹ ਚੀਜ਼ ਬਿਲਕੁਲ ਰੋਂਗ ਹੈ, ਤੁਸੀਂ ਕੰਕਲੂਜ਼ਨ ਦੇ ਵਿੱਚ ਉਹੀ ਚੀਜ਼ ਲਿਖਣੀ ਹੈਗੀ ਹੈ ਜੋ ਤੁਸੀਂ ਆਪਣੇ Task 2 ਦੇ ਵਿੱਚ ਜਿਹੜਾ ਤੁਸੀਂ ਲਿਖਿਆ, ਲੈ ਕੇ BP1 ਦੇ ਵਿੱਚ BP2 ਦੇ ਵਿੱਚ ਜੋ ਲਿਖਿਆ ਹੈਗਾ ਉਹੀ ਤੁਸੀਂ ਕੰਕਲੂਜ਼ਨ ਦੇ ਵਿੱਚ ਜਿਹੜਾ ਕੀ ਆ ਲਿਖਣਾ ਹੈਗਾ, ਠੀਕ ਹੈ, ਉਹਦਾ ਓਵਰਆਲ ਕੱਢ ਕੇ। ਜਾਂ ਫਿਰ ਐਸੇ ਜਿਹੜਾ ਹੁੰਦਾ ਆਪਣੇ ਕੋਲ ਓਪੀਨੀਅਨ ਵਾਲਾ, ਲਾਈਕ ਬੋਥ ਵਿਊਜ਼ ਐਂਡ ਗਿਵ ਯੋਰ ਓਪੀਨੀਅਨ, ਐਂਡ ਆਪਣਾ ਓਪੀਨੀਅਨ ਤੁਸੀਂ ਕੰਕਲੂਜ਼ਨ ਦੇ ਵਿੱਚ ਦੇ ਦੇਣਾ, ਠੀਕ ਹੈ। ਓਪੀਨੀਅਨ ਦੇ ਦਿਓ ਔਰ ਥਰਡ BP ਨਹੀਂ ਬਣਾਉਣਾ, ਕੰਕਲੂਜ਼ਨ ਦੇ ਵਿੱਚ ਹੀ ਆਪਣਾ ਓਪੀਨੀਅਨ ਦੇ ਦਿਓ। ਤਾਂ ਇਹ ਹੁੰਦਾ ਆਪਣਾ ਕੰਕਲੂਜ਼ਨ ਦਾ ਕੰਮ, ਠੀਕ ਹੈ। ਫੁੱਲ ਸਟਰਕਚਰ ਹੈ ਆਪਣੇ Task 2 ਦਾ, ਠੀਕ ਹੈ। ਇਹ ਪਾਰਟ ਹੈ ਉਹਦੇ, ਰੀਫਰੇਸ ਪਾਰਟ ਹੈ, ਇੱਕ ਥੀਸੀ ਲਾਈਨ, ਠੀਕ ਹੈ, BP1, BP2, ਕੰਕਲੂਜ਼ਨ, ਇਹ ਜਿਹੜੇ ਪਾਰਟ ਹੈਗੇ ਆ। BP3 ਵੀ ਬਣ ਜਾਂਦਾ, ਕੁਛ ਜਿਹੜੇ ਹੁੰਦੇ ਲਾਈਕ ਜਿੱਦਾਂ ਐਕਸਟੈਂਡ ਵਾਲਾ ਐਸੇ ਹੈਗਾ, ਉੱਥੇ BP3 ਵੀ ਬਣ ਸਕਦੇ ਆ, ਬਟ BP1, BP2 ਤਾਂ ਹਰ ਇੱਕ ਟਾਸਕ ਟਾਈਪ ਦੇ ਵਿੱਚ ਬਣਨਾ ਹੀ ਹੈ, ਠੀਕ ਹੈ। ਤਾਂ ਕੰਕਲੂਜ਼ਨ ਇਹ ਆਪਣਾ ਜਿਹੜਾ ਫੁੱਲ ਸਟਰਕਚਰ ਹੈ ਐਸੇ ਦਾ। ਉਸ ਤੋਂ ਅੱਗੇ ਆਪਣੇ ਕੋਲ ਆ ਗਈਆਂ ਸੈਂਟੈਂਸ ਵੇਰੀਏਸ਼ਨ। ਕਾਫੀ ਸਟੂਡੈਂਟਸ ਕਹਿੰਦੇ ਕਿ ਵੇਰੀਏਸ਼ਨ ਕਿਹੜੀਆਂ ਕਿਹੜੀਆਂ ਯੂਜ਼ ਕਰਨੀਆਂ, ਆਪਾਂ ਕਿੱਦਾਂ ਦੀਆਂ ਵੇਰੀਏਸ਼ਨ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤਾਂ ਆਪਣੇ ਕੋਲ ਕੀ ਆ ਗਿਆ, ਫਸਟ ਤੁਸੀਂ ਕੰਪਲੈਕਸ ਸੈਂਟੈਂਸ ਐਡ ਕਰੋ, ਮੋਸਟ ਇੰਪੋਰਟੈਂਟ ਹੈ Task 2 ਦੇ ਲਈ, ਠੀਕ ਹੈ। ਕੰਪਲੈਕਸ ਸੈਂਟੈਂਸ ਜਿਹੜੇ ਆਲਮੋਸਟ ਜਿਹੜੇ ਯੂਜ਼ ਹੁੰਦੇ ਆ ਆਪਣੇ ਕੋਲ, 10 ਟਾਈਪਸ ਦੇ ਜਿਹੜੇ ਯੂਜ਼ ਹੋ ਸਕਦੇ ਆ Task 2 ਦੇ ਵਿੱਚ ਈਜ਼ਲੀ, ਠੀਕ ਹੈ। ਤਾਂ ਉਹ ਕੰਪਲੈਕਸ ਸੈਂਟੈਂਸ ਤੁਸੀਂ ਕਵਰ ਕਰ ਲਓ। ਦੈਨ ਤੁਸੀਂ ਪੈਸਿਵ, 8 ਟਾਈਪਸ ਦੇ ਪੈਸਿਵ ਹੁੰਦੇ ਆਪਣੇ ਕੋਲ, ਉਹ ਤੁਸੀਂ ਕਵਰ ਕਰ ਲਓ, ਠੀਕ ਹੈ, ਪੈਸਿਵ ਸੈਂਟੈਂਸ। ਕੁਐਸਚਨ ਫਾਰਮ ਆ ਗਈ ਆਪਣੇ ਕੋਲ ਉਸ ਤੋਂ ਅੱਗੇ, ਤਾਂ ਉਸ ਤੋਂ ਅੱਗੇ ਆਪਣੇ ਕੋਲ ਹੈ ਕਿ ਕੰਡੀਸ਼ਨਲ ਸੈਂਟੈਂਸ। ਕੰਡੀਸ਼ਨ ਆਪਣੇ ਕੋਲ 3 ਟਾਈਪਸ ਦੇ ਹੁੰਦੇ ਆ, ਠੀਕ ਹੈ। ਕਾਫੀ ਸਟੂਡੈਂਟਸ ਨੂੰ ਕੰਡੀਸ਼ਨ ਸੈਂਟੈਂਸ ਬਾਰੇ ਨਹੀਂ ਪਤਾ, ਕੰਡੀਸ਼ਨਲ ਜਿਹੜਾ ਆਪਾਂ ਇਫ ਵਗੈਰਾ ਲਗਾ ਕੇ ਬਣਾਉਂਦੇ ਹਾਂ ਨਾ, ਤਾਂ ਉਹ ਜਿਹੜਾ ਆਪਣੇ ਕੋਲ ਕੰਡੀਸ਼ਨਲ ਸੈਂਟੈਂਸ ਹੁੰਦਾ, ਬਟ ਉਹਦਾ ਰਿਜ਼ਲਟ ਕੀ ਹੈ ਫਿਊਚਰ ਦੇ ਵਿੱਚ ਆਉਂਦਾ ਹੁੰਦਾ, ਠੀਕ ਹੈ। ਤੁਸੀਂ ਕੀ ਕਰਦੇ ਆ ਕਿ ਆਪਣਾ ਕੰਡੀਸ਼ਨ ਜਿਹੜੀ ਜਿਹਦੇ ਵਿੱਚ ਕੰਡੀਸ਼ਨ ਦਿੱਤੀ ਉਸੇ ਟੈਂਸ ਦੇ ਵਿੱਚ ਹੀ ਤੁਸੀਂ ਰਿਜ਼ਲਟ ਦੇ ਦਿੰਦੇ ਆ, ਬਟ ਉਹਦਾ ਰਿਜ਼ਲਟ
ਤਾਂ ਤੁਸੀਂ ਇਹ ਚੈਪਟਰ 1 ਬਾਏ 1 ਜਿਹੜਾ ਕਲੀਅਰ ਕਰ ਲਓ ਇੱਕ ਦਿਨ। ਕੰਪਲੈਕਸ ਸੈਂਟੈਂਸ ਚੰਗੀ ਤਰ੍ਹਾਂ ਜਿਹੜਾ ਸਿੱਖ ਲਓ, ਉਸ ਤੋਂ ਬਾਅਦ ਅੱਗੇ ਪੈਸਿਵ ਸਿੱਖ ਲਓ, ਕੁਐਸਚਨ ਫਾਰਮ ਸਿੱਖ ਲਓ, ਕੰਡੀਸ਼ਨਲ ਬੇਸਿਕ ਵੇਰੀਏਸ਼ਨ, ਠੀਕ ਹੈ ਸਾਰਿਆਂ। ਅਤੇ ਆਪਣਾ ਜਿਹੜਾ ਰਾਈਟਿੰਗ ਦਾ ਬੈਚ ਹੈ ਔਨਲਾਈਨ, ਠੀਕ ਹੈ, ਤਾਂ ਉਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ, ਲਾਈਕ ਸੈਂਟੈਂਸ ਵੇਰੀਏਸ਼ਨ, ਠੀਕ ਹੈ, ਔਰ 1 ਬਾਏ 1 ਟਾਸਕ ਜਿਹੜੇ ਆਪਣੇ ਕੋਲ ਹੈਗੇ ਸੈਂਪਲ ਆਂਸਰ, ਉਹਨਾਂ ਡਿਸਕਸ, ਵਕੈਬ ਇੰਪਰੂਵ ਕਰਵਾਈ ਜਾਂਦੀ ਹੈ, ਆਈਡੀਆਸ ਇੰਪਰੂਵ ਕਰਵਾਏ ਜਾਂਦੇ। 1 ਮੰਥ ਦਾ ਬੈਚ ਹੁੰਦਾ, ਉਹ 'ਚ ਸਭ ਕੁਝ ਕਰਵਾਇਆ ਜਾਂਦਾ ਰਾਈਟਿੰਗ ਦੇ ਰਿਲੇਟਡ, ਠੀਕ ਹੈ। ਤਾਂ ਹੁਣ ਆਪਾਂ ਕਰਦੇ ਹਾਂ ਸੈਂਪਲ ਆਂਸਰ, ਠੀਕ ਹੈ। ਤਾਂ ਸੈਂਪਲ ਆਂਸਰ ਜਿਹੜਾ ਹੈਗਾ ਆਪਣੇ ਕੋਲ ਪ੍ਰੋਬਲਮ ਸੋਲਿਊਸ਼ਨ ਐਸੇ ਹੈਗਾ, ਠੀਕ ਹੈ, ਪ੍ਰੋਬਲਮ ਸੋਲਿਊਸ਼ਨ। ਹੁਣ ਇੱਕ ਤਾਂ ਆਪਾਂ ਪ੍ਰੋਬਲਮ ਦੱਸਣੀ ਆ, ਇੱਕ ਸੋਲਿਊਸ਼ਨ ਦੱਸਣਾ। ਅਗਰ 2 ਪ੍ਰੋਬਲਮ ਦੱਸ ਰਹੀ ਹੋ ਤਾਂ 2 ਸੋਲਿਊਸ਼ਨ ਦੱਸੂਗੀ, ਠੀਕ ਹੈ, ਉਸ ਤਰੀਕੇ ਨਾਲ ਇਹਨੂੰ ਮੈਨੇਜ ਕਰਨਾ ਆਪਾਂ। ਹੁਣ ਇਹਦਾ ਸਟਰਕਚਰ ਪ੍ਰੋਬਲਮ ਸੋਲਿਊਸ਼ਨ ਐਸੇ ਦਾ ਐਂਡ ਪ੍ਰੋਪਰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਲਿਖਣਾ ਹੈ ਆਪਾਂ। ਆਪਣੇ ਕੋਲ ਸਟੇਟਮੈਂਟ ਕਹਿ ਰਹੀ ਹੈ ਐਨ ਇੰਕਰੀਜ਼ਿੰਗ ਨੰਬਰ ਆਫ ਪ੍ਰੋਫੈਸ਼ਨਲ, ਠੀਕ ਹੈ, ਕਿ ਜਿਹੜੇ ਕੁਝ ਪ੍ਰੋਫੈਸ਼ਨਲਸ ਹੈਗੇ ਆ ਉਹਨਾਂ ਦੇ ਇੱਕ ਵੱਡੇ ਨੰਬਰ 'ਤੇ ਕੀ ਹੋ ਰਿਹਾ, ਸੱਚ ਐਜ਼ ਡਾਕਟਰ ਐਂਡ ਟੀਚਰ, ਜਿਹੜੇ ਟੀਚਰ ਅਤੇ ਡਾਕਟਰ ਨੇ, ਆਰ ਲੀਵਿੰਗ ਦੇਅਰ ਓਨ ਕੰਟਰੀਜ਼ ਟੂ ਵਰਕ ਇਨ ਡੈਵਲਪ ਕੰਟਰੀਜ਼। ਵਧੀਆ ਕੰਟਰੀਜ਼ ਦੇ ਵਿੱਚ, ਡੈਵਲਪ ਕੰਟਰੀਜ਼ ਦੇ ਵਿੱਚ ਵਰਕ ਕਰਨ ਦੇ ਲਈ ਉਹ ਕੀ ਕਰਦੇ ਹੈਗੇ ਆ, ਆਪਣੀ ਕੰਟਰੀਜ਼ ਨੂੰ ਛੱਡ ਰਹੇ ਡਾਕਟਰ ਐਂਡ ਟੀਚਰ, ਠੀਕ ਹੈ। ਵਟ ਪ੍ਰੋਬਲਮ ਡਸ ਦਿਸ ਕਾਊਸ, ਕਿਹੜੀਆਂ ਪ੍ਰੋਬਲਮ ਹੋ ਸਕਦੀਆਂ, ਵਟ ਕੈਨ ਬੀ ਡਨ ਟੂ ਡੀਲ ਵਿਦ ਦਿਸ ਸਿਚੁਏਸ਼ਨ, ਠੀਕ ਹੈ, ਕੀ ਤੁਸੀਂ ਕਰ ਸਕਦੇ ਹੋ ਔਰ ਕੀ ਜਿਹੜਾ ਇਹਦੇ ਨਾਲ ਪ੍ਰੋਬਲਮਸ ਹੋ ਸਕਦੀਆਂ, ਠੀਕ ਹੈ। ਇਹ ਚੀਜ਼ ਲਿਖਣੀ ਆ ਮੇਨ, ਲਾਈਕ 2 ਕੁਐਸਚਨ ਹੈ ਆਪਣੇ, ਇੱਕ ਤਾਂ ਕੀ ਪ੍ਰੋਬਲਮ ਹੈ ਇਹਦੇ ਨਾਲ ਔਰ ਇੱਕ ਇਹਨੂੰ ਡੀਲ ਕਿੱਦਾਂ ਕਰ ਸਕਦੇ ਹਾਂ, ਠੀਕ ਹੈ। ਪਹਿਲਾਂ ਆਪਾਂ ਰੀਫਰੇਸ ਕਰਦੇ ਹਾਂ, ਆਪਣੇ ਕੋਲ ਹੈਗਾ ਐਨ ਇੰਕਰੀਜ਼ਿੰਗ ਨੰਬਰ, ਆਪਾਂ ਕੀ ਲਿਖਿਆ, ਅ ਲਾਰਜ ਨੰਬਰ ਆਫ ਫਿਜੀਸ਼ੀਅਨਸ, ਠੀਕ ਹੈ, ਆਪਾਂ ਜਿਹੜਾ ਡਾਕਟਰ ਨੂੰ ਫਿਜੀਸ਼ੀਅਨ ਵਰਡ ਯੂਜ਼ ਕਰ ਲੈਂਦੇ ਹਾਂ, ਤਾਂ ਡਾਕਟਰ ਦੇ ਲਈ ਆਪਾਂ ਲਿਖ ਲਿਆ ਫਿਜੀਸ਼ੀਅਨਸ, ਠੀਕ ਹੈ, ਔਰ ਟੀਚਰ ਦੇ ਲਈ ਲਿਖ ਲਿਆ ਐਜੂਕੇਟਰਸ, ਜਿਹੜੇ ਸਿਨੋਨਿਮ ਪਤਾ ਹੈ ਐਡ ਕਰ ਦਿਓ, ਅਗਰ ਨਹੀਂ ਕੋਈ ਵਰਡ ਦਾ ਪਤਾ ਤਾਂ ਉਹਨੂੰ ਉਸੇ ਤਰੀਕੇ ਨਾਲ ਲਿਖ ਦਿਓ, ਲਾਈਕ ਨੰਬਰ ਸੀ ਆਪਾਂ ਨੰਬਰ ਉੱਦਾਂ ਹੀ ਉਤਾਰ ਦਿੱਤਾ, ਠੀਕ ਹੈ। ਤਾਂ ਅ ਲਾਰਜ ਨੰਬਰ ਆਫ ਫਿਜੀਸ਼ੀਅਨਸ ਐਂਡ ਐਜੂਕੇਟਰਸ ਆਰ ਮਾਈਗ੍ਰੇਟਿੰਗ, ਠੀਕ ਹੈ, ਮਾਈਗ੍ਰੇਟਿੰਗ ਹੁੰਦਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਜਾਣਾ, ਲਾਈਕ ਜਿੱਥੇ ਆਪਾਂ ਨੂੰ ਵਰਡ ਦਿੱਤਾ ਲੀਵਿੰਗ, ਠੀਕ ਹੈ, ਤਾਂ ਉੱਥੇ ਆਪਾਂ ਲਗਾ ਦਿੱਤਾ ਹੈਗਾ ਮਾਈਗ੍ਰੇਟਿੰਗ ਫਰੋਮ ਦੇਅਰ ਨੇਟਿਵ, ਨੇਟਿਵ ਹੁੰਦਾ ਆਪਣੀ ਕੰਟਰੀ, ਠੀਕ ਹੈ, ਅਤੇ ਇੱਥੇ ਆਪਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਓਨ ਕੰਟਰੀਜ਼, ਆਪਾਂ ਲਿਖ ਦਿੱਤਾ ਦੇਅਰ ਨੇਟਿਵ, ਠੀਕ ਹੈ। ਟੂ ਅਨਦਰ ਨੇਸ਼ਨ, ਅਨਦਰ ਨੇਸ਼ਨ ਮਤਲਬ ਉੱਥੇ ਆਪਾਂ ਨੂੰ ਕੀ ਸੀਗਾ ਵਰਡ ਡੈਵਲਪ ਕੰਟਰੀਜ਼, ਆਪਾਂ ਕੀ ਲਿਖ ਦਿੱਤਾ ਅਨਦਰ ਨੇਸ਼ਨ ਲਿਖ ਦਿੱਤਾ, ਠੀਕ ਹੈ। ਉਸ ਤੋਂ ਅੱਗੇ ਆਪਾਂ ਲਿਖਿਆ ਇਨ ਆਰਡਰ ਟੂ ਗੈਟ ਬੈਟਰ ਜੋਬ ਓਪਰਚੁਨਿਟੀਜ਼, ਇਨ ਆਰਡਰ ਟੂ ਆਪਣੇ ਕੋਲ ਕੰਪਲੈਕਸ ਸੈਂਟੈਂਸ ਹੈ, ਠੀਕ ਹੈ, ਇਹ ਕੰਪਲੈਕਸ ਸੈਂਟੈਂਸ ਬਣਦਾ ਆਪਣੇ ਕੋਲ, ਇਨ ਆਰਡਰ ਟੂ ਗੈਟ ਬੈਟਰ ਜੋਬ ਓਪਰਚੁਨਿਟੀਜ਼। ਆਪਾਂ ਜੋਬ ਓਪਰਚੁਨਿਟੀਜ਼ ਵਰਡ ਕਿੱਥੋਂ ਲਿਆ, ਆਪਾਂ ਨੂੰ ਇੱਥੇ ਦੱਸਿਆ ਸੀ ਉਹਨਾਂ ਨੇ ਵਰਕ, ਠੀਕ ਹੈ, ਵਰਕ ਮੀਨਸ ਜੋਬ, ਜੋਬ ਓਪਰਚੁਨਿਟੀਜ਼ ਦੇ ਲਈ ਕਿ ਉਹ ਆਪਣੀ ਕੰਟਰੀਜ਼ ਨੂੰ ਛੱਡ ਕੇ ਦੂਸਰੀ ਕੰਟਰੀਜ਼ ਦੇ ਵਿੱਚ ਜਾ ਰਿਹਾ, ਇਹ ਆਪਣੀ ਰੀਫਰੇਸ ਹੋ ਗਈ, ਠੀਕ ਹੈ। ਤਾਂ ਰੀਫਰੇਸ ਦੇ ਵਿੱਚ ਇੱਕ ਤੁਸੀਂ ਐਡ ਕਰ ਦਿੱਤਾ ਕੰਪਲੈਕਸ, ਇਨ ਆਰਡਰ ਟੂ, ਠੀਕ ਹੈ। ਉਸ ਤੋਂ ਅੱਗੇ ਆਪਣੇ ਕੋਲ ਹੈਗਾ ਗਾ ਆਲਦੋ ਦਿਸ ਟ੍ਰੈਂਡ ਗਿਵਸ ਬਰਥ ਟੂ ਸੈਵਰਲ ਥਰੀਸ, ਠੀਕ ਹੈ, ਆਲਦੋ ਯੈਟ ਵਾਲਾ ਵੀ ਆਪਣੇ ਕੋਲ ਕੰਪਲੈਕਸ ਸੈਂਟੈਂਸ ਆ, ਕਿ ਚਾਹੇ ਜਿਹੜਾ ਆਪਣੇ ਕੋਲ ਕਾਫੀ ਸੈਵਰਲ ਥਰੀਸ ਨੂੰ ਜਿਹੜਾ ਕੀ ਆ ਇਨਵਾਈਟ ਕਰ ਰਿਹਾ ਹੈਗਾ, ਯੈਟ ਗੌਰਮੈਂਟ ਕੈਨ ਟੇਕਲ ਦਿਸ ਪ੍ਰੋਬਲਮ ਵਿਦ ਦ ਹੈਲਪ ਆਫ ਸਮ ਐਕਸ਼ਨ, ਬਟ ਕੀ ਆ, ਗੌਰਮੈਂਟ ਟੈਕਲ ਕਰ ਸਕਦੀ ਹੈ ਇਸ ਪ੍ਰੋਬਲਮ ਨੂੰ ਕੁਝ ਸੋਲਿਊਸ਼ਨਸ ਦੀ ਹੈਲਪ ਦੇ ਨਾਲ। ਇਹ ਹੋ ਗਈ ਆਪਣੀ ਥੀਸੀ ਲਾਈਨ, ਠੀਕ ਹੈ, ਇੰਟਰੋ ਐਂਡ ਥੀਸੀ ਲਾਈਨ ਆਪਣੀ ਕੰਪਲੀਟ ਹੋ ਗਈ ਆ। ਦੈਨ ਆਪਾਂ ਕੀ ਮੂਵ ਕਰਦੇ ਹਾਂ BP1 ਦੇ ਲਈ, BP1 'ਚ 5 ਪੁਆਇੰਟਸ ਕਵਰ ਕਰਨੇ, ਉਹ ਦੱਸਦੀ ਹਾਂ। ਟੂ ਕਮੈਂਟਸ ਵਿਦ ਕਨੈਕਟਰ ਯੂਜ਼ ਕੀਤਾ, ਔਰ ਕਨੈਕਟਰ ਮੋਸਟ ਇੰਪੋਰਟੈਂਟ ਹੈ, ਠੀਕ ਹੈ, ਤੁਹਾਡੇ ਐਸੇ ਦੇ ਵਿੱਚ ਕਨੈਕਟਿਵਿਟੀ ਲੈ ਕੇ ਆਉਂਦੇ ਹੈਗੇ ਆ, ਤਾਂ ਐਸ ਜਿਹੜੇ ਆਪਣੇ ਕਨੈਕਟਰਸ ਆ ਉਹ ਜਿਹੜੇ ਟਾਈਮ ਟੂ ਟਾਈਮ ਜ਼ਰੂਰ ਐਡ ਕਰਿਆ ਕਰੋ। ਦਿਸ ਟ੍ਰੈਂਡ ਵੁੱਡ ਕਾਊਜ ਸਮ ਸੀਰੀਅਸ ਪ੍ਰੋਬਲਮ ਫੋਰ ਪੂਅਰ ਪੀਪਲ, ਆਪਾਂ ਕੀ ਲਿਖਿਆ ਬੇਸਿਕ ਲਾਈਨ ਦੇ ਵਿੱਚ ਇਹ ਚੀਜ਼ ਦੱਸ ਦਿੱਤੀ ਹੈ ਕਿ ਇਹ ਜਿਹੜਾ ਟ੍ਰੈਂਡ ਹੈਗਾ ਗਾ ਇਹ ਪੂਅਰ ਲੋਕਾਂ ਦੇ ਲਈ ਪ੍ਰੋਬਲਮ ਬਣ ਸਕਦੀ ਹੈ, ਠੀਕ ਹੈ, ਗਰੀਬ ਲੋਕਾਂ ਦੇ ਲਈ ਕੀ ਇਹ ਪ੍ਰੋਬਲਮ ਕਰ ਸਕਦਾ ਹੈ। ਹੁਣ ਆਪਾਂ ਦੱਸਾਂਗੇ ਟਾਸਕ ਸਟੇਟਮੈਂਟ। ਟਾਸਕ ਸਟੇਟਮੈਂਟ ਹੁੰਦਾ ਆਪਣਾ ਮੇਨ ਆਈਡੀਆ। ਹੁਣ ਮੇਨ ਆਈਡੀਆ ਦੇ ਫਸਟ ਆਫ ਆਲ ਕੀ ਜਿਹੜੀ ਪ੍ਰੋਬਲਮ ਆ ਸਕਦੀ ਆ, ਪੀਪਲ ਬੀਂਗ ਡਿਪਰਿਵਡ, ਠੀਕ ਹੈ, ਡਿਪਰਿਵਡ ਹੁੰਦਾ ਵਾਂਝੇ ਰਹਿ ਜਾਣਾ, ਠੀਕ ਹੈ, ਕਿਸੇ ਚੀਜ਼ ਦਾ ਨਾ ਮਿਲਣਾ ਉਸ ਤੋਂ ਆਪਾਂ ਵਾਂਝੇ ਰਹਿ ਜਾਣਾ, ਉਹਨੂੰ ਕਹਿੰਦੇ ਆ ਡਿਪਰਿਵਡ ਆਫ ਐਜੂਕੇਸ਼ਨ ਐਂਡ ਮੈਡੀਕਲ ਸਿਸਟਮ। ਐਜੂਕੇਸ਼ਨ ਕਿਹਦੇ ਨਾਲ ਰਿਲੇਟ ਕਰ ਦਿੱਤਾ, ਟੀਚਰ ਦੇ ਨਾਲ ਰਿਲੇਟ ਕਰ ਦਿੱਤਾ, ਐਂਡ ਮੈਡੀਕਲ ਸਿਸਟਮ ਡਾਕਟਰ ਦੇ ਨਾਲ ਰਿਲੇਟ ਕਰ ਦਿੱਤਾ, ਠੀਕ ਹੈ, ਕਿਉਂਕਿ ਮੇਨਲੀ ਗੱਲ ਆਪਣੀ ਟੀਚਰ ਐਂਡ ਡਾਕਟਰਸ ਦੀ ਹੀ ਹੋ ਰਹੀ ਸੀ, ਸਟੇਟਮੈਂਟ ਦੇ ਵਿੱਚ ਵੀ ਗਿਵਨ ਸੀ ਦੋਨੋਂ ਵਰਡ, ਠੀਕ ਹੈ, ਤਾਂ ਆਪਾਂ ਉਸੇ 'ਤੇ ਹੀ ਆਪਣਾ ਜਿਹੜਾ ਟਾਸਕ ਲੈ ਕੇ ਆਇਆ ਹੈਗਾ। ਤਾਂ ਐਜੂਕੇਸ਼ਨ ਐਂਡ ਮੈਡੀਕਲ ਸਿਸਟਮ ਤੋਂ ਪੂਅਰ ਲੋਕ ਕੀ ਹੈ ਜਿਹੜੇ ਡਿਪਰਿਵਡ ਰਹਿ ਜਾਣਗੇ, ਇਹ ਆਪਣੀ ਟਾਸਕ ਸਟੇਟਮੈਂਟ ਆ। ਹੁਣ ਇਹਨੂੰ ਲੈਬੋਰੇਸ਼ਨ ਕਰਨੀ ਆ, ਲੈਬੋਰੇਸ਼ਨ ਦੇ ਵਿੱਚ ਤੁਸੀਂ ਸਪੋਰਟ ਕਰਨਾ ਕਿ ਉਹ ਕਿੱਦਾਂ ਡਿਪਰਿਵਡ ਰਹਿ ਜਾਣਗੇ, ਠੀਕ ਹੈ, ਇਹ ਤੁਸੀਂ ਦੱਸਣਾ ਹੈਗਾ। ਟੂ ਐਕਸਪਲੇਨ ਇਟ, ਕਨੈਕਟਰ ਯੂਜ਼ ਕੀਤਾ, ਇਫ ਦ ਟੀਚਰ ਐਂਡ ਹੈਲਥ ਐਕਸਪਰਟਸ, ਦੇਖੋ ਕਿਤੇ ਵਰਡ ਆਪਾਂ ਟੂਟਰ ਲਗਾਇਆ, ਕਿਤੇ ਟੀਚਰ ਲਗਾਇਆ, ਠੀਕ ਹੈ, ਕਿਤੇ ਆਪਾਂ ਕੀ ਹੈ ਐਜੂਕੇਟਰ ਲਗਾਇਆ, ਇਹ ਜਿਹੜੇ ਆਪਣੇ ਸਿਨੇਨਮ ਹੈਗੇ ਆ, ਠੀਕ ਹੈ, ਤਾਂ ਹੈਲਥ ਐਕਸਪਰਟਸ ਡਾਕਟਰ ਦੇ ਲਈ, ਫਿਜੀਸ਼ੀਅਨਸ ਵੀ ਵਰਡ ਡਾਕਟਰ ਦੇ ਲਈ, ਠੀਕ ਹੈ।
हेल्थ एक्सपर्ट्स मूव टू डेवलप नेशन कि वो की कर रहे हैं, मूव कर रहे हैं या अगर अपने को कंडीशन सेंटेंस है अगर कि जो टीचर एंड हेल्थ एक्सपर्ट्स है वो मूव कर जाएंगे डेवलप नेशन में, देर वुड बी नो ऑप्शन। देखो रिजल्ट की हैगा फ्यूचर के विच हैगा, ठीक है। इदा देर वुड बी नो ऑप्शन फॉर पुअर पीपल टू गैट एन एजुकेशन एज वैल एज गुड ट्रीटमेंट, कि लोगों के कोल की ऑप्शन ही नहीं रह जूगी ना तो एक वधिया ट्रीटमेंट लैन की और ना ही एक वधिया एजुकेशन लैन की। यह होगी अपनी सपोर्ट। देखो टास्क स्टेटमेंट के भी ये चीज़ दस दी कि लोगों को ना तो एजुकेशन मिलेगी ना मैडिकल सिस्टम मिलेगा। लैबोरेशन के दसिया कि किमें नहीं मिलेगा वो आप दसता कि अगर वो चले ही जाएंगे हेल्थ एक्सपर्ट्स एंड टीचर चले जाएंगे फिर वो कितों जरा मैडिकल लैनगे, ठीक है, फैसिलिटीज़ और कितों एजुकेशन फैसिलिटीज़ लैनगे उन्होंने नहीं मिलेगी, ठीक है। वो चीज़ आप लैबोरेशन के दस दी। उस तो अगे अपना एग्जाम्पल ऐड की है, फॉर इंस्टांस अ सर्वे वॉज कंडक्टड बाई इंडियन मैगजीन्स, के एक इंडियन मैगजीन से वो वालों एक सर्वे कंडक्ट होया, ठीक है, 2014 के फाउंड दैट 70% इंडियन स्टूडेंट्स आर नॉट एबल टू गैट हायर एजुकेशन ड्यू टू माइग्रेशन ऑफ एक्सपर्ट प्रोफेसर, ठीक है। प्रोफेसर जोड़ा वर्ड है वो तुम टीचर के लिए यूज़ कर सकते हो, तो आप एग्जाम्पल की ऐड कर देती टीचर के नाल रिलेट कर दी है कि जो स्टूडेंट है 70% इंडियन क्यों गया, क्योंकि अच्कल ट्रेंड भी काफ़ी चल रहा है ना कि स्टूडेंट्स मतलब कि अब्रॉड में चूज़ कर रहे हैं एजुकेशन के लिए, तो आप एक चीज़ कह सकते कि 70% जो इंडियन स्टूडेंट्स आ एबल ही नहीं है कि हायर एजुकेशन लैन लिए क्योंकि माइग्रेशन ऑफ एक्सपर्ट प्रोफेसर, ठीक है, कि जो एक्सपर्ट प्रोफेसर है गया वो किया माइग्रेट कर गया, ठीक है, इस चीज करके। उस तो अगे रिजल्ट, एज अ रिजल्ट दिस इज डेंजर फॉर न्यू जनरेशन, के न्यू जनरेशन के लिए डेंजरस है, ऑफकोर्स डेंजरस है अगर उन्होंने ना कोई मैडिकल सिस्टम मिलेगा ना अगर उन्होंने एजुकेशन मिलेगी तो ये चीज़ उन्होंने लिए सही नहीं हैगी, ठीक है। ये होगी अपनी प्रॉब्लम, प्रॉब्लम सोल्यूशन ऐसे से ये तो आप लिखता कि अगर वो जाते हैं डॉक्टर्स एंड टीचर जा रहे हैं उन्होंने नाल प्रॉब्लम्स की हो सकती, ठीक है, ये होगी अपनी प्रॉब्लम। हूँ आप मूव करांगे सोल्यूशन वाल, ठीक है, एक प्रॉब्लम लिखी है एक सोल्यूशन लिखोगे, दो प्रॉब्लम्स लिखनी है तो दो सोल्यूशन लिखोगे, अगर एक प्रॉब्लम होर लिखनी हो तो अपार्ट फ्रॉम दिस लगा के उन्होंने अगे एक्सप्लेन कर दोगे, इन एडिशन लगा के उसको अगे एक्सप्लेन कर दोगे, एक अपार्ट फ्रॉम दिस अगर बी बी वन च लगा दिता तो सोल्यूशन के लिए भी तुम्हें दो चाहिए है, फिर वो भी लिखना इन एडिशन लगा दो, ठीक है। दो कनैक्टर्स तुम इदा यूज़ कर सकते हैं, तो कनैक्टर्स बहुत हैल्पफुल है तो तुम जो यूज़ जरूर जो यूज़ कराया करो, ठीक है, कनैक्टर्स में। हूँ आप सोल्यूशन वाल मूव करते हैं, तो सोल्यूशन आप कुछ इदा का लिखते हैं कि जितने प्रॉब्लम सॉल्व हो जाए, तो प्रॉब्लम किदा सॉल्व हो सकती है कि ऑपरचुनिटीज़ वर्क ऑपरचुनिटीज़ दे सकते हैं, ठीक है, गवर्नमेंट होर की कर सकते कि उन्होंने वेजिस वगैरह इंक्रीज़ कर सकती, इदा का कुछ जो आप उन्होंने प्रोवाइड हो जाए तो फिर वो की करेंगे नहीं माइग्रेट हो, ठीक है, तो ये चीज़ ट्रेंड में रोकया जा सकता है। आप लिखिए टू डील विद दिस चैलेंजेस, ठीक है, कनैक्टर लगा देता कि कुछ इन्होंने नाल चैलेंजेस नू डील करन दे लई, ठीक है। द गवर्नमेंट हैज़ मैनी ऑप्शन, कि गवर्नमेंट के कोल काफ़ी ऑप्शन ने है, ये अपनी बेसिक लाइन है, ठीक है, दस दिता कि गवर्नमेंट को काफ़ी ऑप्शन है, मीनस बेसिक लाइन है। फर्स्टली तो फर्स्टली की कर सकती है, अथॉरिटी शुड इंक्रीज द मोर जॉब ऑपरचुनिटी अलोंग विद हाई वेजिस, ठीक है, फॉर बोथ ट्यूटर एंड डॉक्टर्स, कि दोनों के लिए ही डॉक्टर्स के लिए भी एंड ट्यूटर्स के लिए भी कि गवर्नमेंट को चाहिए है कि जॉब ऑपरचुनिटीज भी इंक्रीज कर एज वैल एज की है हाई वेजिस, ठीक है, नाल उन्होंने मतलब जॉब ऑपरचुनिटीज़ के नाल उन्होंने एक वधिया सैलरी भी प्रोवाइड की जानी चाहिए है, ठीक है। अगर उन्होंने वधिया सैलरी होगी दैन की हैगा तो वो माइग्रेट ट्रेंड जो आप कंट्रोल किया जा सकता। हूँ आप चीज़ कहना चाहते हैं इस, ठीक है। उस तो अगे अपने को हैगी एलैबोरेशन, तो एलैबोरेशन के लिए कनैक्टर यूज़ किया टू एलैबोरेट कनैक्टर्स का, एक ध्यान रखना जेडे कनैक्टर तुम बी पी वन के यूज़ कर देते हैं तो ट्राई करो थोड़ा बी पी टू के रिपीट ना हो, ठीक है, तो वो जो डिफरेंट तुम चूज़ कर सकते हैं। टू एलैबोरेटेड हाई वेजिस आर नॉट ओनली बट ऑल्सो एक वेरिएशन है अपने को, बेसिक वेरिएशन के आ जाती है अपने को, ठीक है। हाई वेजिस आर नॉट ओनली बेनीफिशियल फॉर सिंगल इंडिविजुअल बट ऑलसो हैल्प इन डेवलपिंग नेशन इकोनमी, ठीक है, कि जी हाई वेज है वो कली मतलब एक परसन के लिए ही मतलब इंपॉर्टेंट नहीं हैगी, वो की करेगी इकोनमी नू भी बूस्ट करेगी, ठीक है। ये चीज़ आप लिख दी हैगी एलैबोरेशन के। उस तो अगे अपना है एग्जाम्पल, एग्जाम्पल करांगे अकॉर्डिंग टू अ सर्वे, ठीक है, एक सर्वे के अकॉर्डिंग की होगा 70% टीचर हैव लैस वेजिस एज कंपेयर टू एन ऑर्डनरी शॉपकीपर, कि एक ऑर्डनरी शॉपकीपर के कंपैरिजन के टीचर्स की जी मतलब सैलरी हैगी बहुत थोड़ी है, ठीक है, एक शॉपकीपर के जो आप कंपैरिजन किया है कि उस तो भी थोड़ी हैगी है इन अंडर डेवलप नेशन, जो अंडर डेवलप नेशन है उन्होंने, ठीक है। हैंस आफ्टर रिसीविंग गुड पेमेंट्स, ठीक है, रिजल्ट कढ़िया कि आफ्टर रिसीविंग, आफ्टर के नाल हमेशा आए एन जी लगती होंगी वर्ब के फॉर्म के नाल, ठीक है, तो काफ़ी स्टूडेंट्स इस चीज़ ही मिसटेक करते हैं, तो आफ्टर रिसीविंग गुड पेमेंट्स
ਪ੍ਰੋਫੈਸ਼ਨਲਸ ਵਿਲ ਨੋਟ ਰਿਲਾਈ ਔਨ ਅਦਰ ਵੈਲਥੀ ਕੰਟਰੀਜ਼ ਫੋਰ ਜੋਬਸ, ਕਿ ਅਗਰ ਉਹਨਾਂ ਨੂੰ ਵਧੀਆ ਪੇਮੈਂਟ ਮਿਲੇਗੀ ਦੈਨ ਉਹ ਕੀ ਆ ਰਿਲਾਈ ਨਹੀਂ ਹੋਣਗੇ ਹੋਰ ਕੰਟਰੀਜ਼ 'ਤੇ ਆਪਣੀ ਜੋਬਸ ਦੇ ਲਈ, ਠੀਕ ਹੈ? ਤਾਂ ਇਹ ਆਪਣਾ ਰਿਜ਼ਲਟ ਕਰ ਦਿੱਤਾ, ਸਲਿਊਸ਼ਨ ਦਾ ਇਹ ਰਿਜ਼ਲਟ ਹੋਏਗਾ, ਠੀਕ ਹੈ? ਅਗਰ ਇਹ ਸਲਿਊਸ਼ਨ ਮਤਲਬ ਉਹ ਲਾਗੂ ਹੋ ਜਾਂਦਾ, ਇੱਦਾਂ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਕੀ ਇਹਦਾ ਰਿਜ਼ਲਟ ਕੀ ਨਿਕਲੂਗਾ? ਇਹ ਰਿਜ਼ਲਟ ਨਿਕਲੇਗਾ ਕਿ ਉਹ ਰਿਲਾਈ ਨਹੀਂ ਹੋਣਗੇ ਹੋਰ ਕੰਟਰੀਜ਼ 'ਤੇ। ਇਹ ਹੋ ਗਿਆ ਆਪਣਾ ਸਲਿਊਸ਼ਨ, ਠੀਕ ਹੈ? ਹੁਣ ਤੁਸੀਂ ਕੀ ਕਰਨਾ ਹੈਗਾ, ਇੱਕ ਪ੍ਰੋਬਲਮ ਇੱਕ ਸਲਿਊਸ਼ਨ ਆਪਣਾ ਐਸੇ ਹੋ ਗਿਆ, ਕੰਪਲੀਟ ਐਸੇ ਹੋ ਗਿਆ, ਆਪਣੀ ਲੈਂਥ ਦੇ ਅਕੋਰਡਿੰਗ ਤੁਸੀਂ ਜਿਹੜਾ ਲਗਾ ਸਕਦੇ ਆ, ਠੀਕ ਹੈ? ਉਸ ਤੋਂ ਬਾਅਦ ਹੁਣ ਆਪਣੇ ਕੋਲ ਕੰਕਲੂਜ਼ਨ ਰਹਿ ਗਿਆ, ਤਾਂ ਕੰਕਲੂਜ਼ਨ ਦੇ ਵਿੱਚ ਵੀ ਇਹੀ ਚੀਜ਼ ਗੱਲ ਕਰੂੰਗੀ, ਜਿਹੜੀ ਜਾਂ ਤਾਂ ਪ੍ਰੋਬਲਮ ਦੀ ਗੱਲ ਕਰ ਲਈਏ ਜਾਂ ਸਲਿਊਸ਼ਨ ਦੀ ਗੱਲ ਕਰ ਲਈਏ। ਅਗਰ ਤੁਸੀਂ ਕੁਛ ਵੀ ਨਹੀਂ ਕਰਨਾ ਤਾਂ ਸਿੰਪਲੀ ਲਿਖ ਕੇ ਛੱਡ ਦਿਓ ਐਜ਼ ਮੈਂਸ਼ਨ ਇਨ ਦ ਐਸੇ, ਫਿਰ ਉਹ ਇੱਦਾਂ ਹੋ ਜਾਊਗਾ ਜੋ ਐਸੇ ਦੇ ਵਿੱਚ ਮੈਂਸ਼ਨ ਕੀਤਾ ਉਹੀ ਤੁਸੀਂ ਆਈਡੀਆਜ਼ ਦੀ ਗੱਲ ਕਰ ਰਹੇ ਹੋ, ਠੀਕ ਹੈ? ਟੂ ਕੰਕਲੂਡਿਡ, ਠੀਕ ਹੈ, ਇਹ ਕਨੈਕਟਰ ਹੁੰਦਾ ਹੈ ਕੰਕਲੂਜ਼ਨ ਲਈ, ਜਾਂ ਫਿਰ ਤੁਸੀਂ ਟੂ ਸਮ ਅਪ ਵੀ ਲਗਾ ਸਕਦੇ ਹੈਗੇ ਆ, ਠੀਕ ਹੈ? ਇਨ ਕੰਕਲੂਜ਼ਨ ਵੀ ਲਗਾ ਸਕਦੇ ਆ, ਬਟ ਓਵਰਆਲ ਬਿਲਕੁਲ ਨਹੀਂ ਲਗਾਉਣਾ। ਓਵਰਆਲ ਜਿਹੜਾ ਆਪਾਂ ਟਾਸਕ ਵਨ ਦੇ ਲਈ ਲਗਾਉਂਦੇ ਹੁੰਦੇ ਹਾਂ ਅਕੈਡਮਿਕ ਸਟੂਡੈਂਟ, ਠੀਕ ਹੈ, ਜੀ ਟੀ ਸਟੂਡੈਂਟਸ ਨੇ ਤਾਂ ਬਿਲਕੁਲ ਨਹੀਂ ਯੂਜ਼ ਕਰਨਾ ਹੈਗਾ, ਤਾਂ ਆਪਣੇ ਕੋਲ ਕੀ ਹੈਗਾ ਕੰਕਲੂਜ਼ਨ ਦੇ ਵਿੱਚ ਤੁਸੀਂ ਓਵਰਆਲ ਨਹੀਂ ਲਗਾਓਗੇ, ਓਵਰਆਲ ਆਪਾਂ ਟਾਸਕ ਵਨ ਦੇ ਲਈ ਹੀ ਲਗਾਉਂਦੇ ਹੈਗੇ ਹਾਂ। ਤੁਸੀਂ ਕੰਕਲੂਜ਼ਨ ਲਈ ਜਾਂ ਕੰਕਲੂਡਿਡ ਜਾਂ ਇਨ ਕੰਕਲੂਜ਼ਨ ਟੂ ਸਮ ਅਪ, ਇੱਦਾਂ ਦੇ ਵਰਡਸ ਜਿਹੜੇ ਤੁਸੀਂ ਯੂਜ਼ ਕਰ ਸਕਦੇ ਹਾਂ ਕਨੈਕਟਰਸ, ਠੀਕ ਹੈ? ਤਾਂ ਹੁਣ ਆਪਾਂ ਲਗਾ ਦਿੱਤਾ ਮਾਈਗ੍ਰੇਸ਼ਨ ਆਫ ਸਕਿੱਲਡ ਵਰਕਰ, ਠੀਕ ਹੈ, ਸਕਿੱਲਡ ਵਰਕਰ ਲਗਾ ਦਿੱਤਾ ਹੁਣ ਵਰਡ ਆਪਾਂ, ਠੀਕ ਹੈ, ਜਗ੍ਹਾ ਜਗ੍ਹਾ ਟੂਟਰ ਔਰ ਡਾਕਟਰਸ ਲਿਖਣ ਦੀ ਜਗ੍ਹਾ 'ਤੇ ਆਪਾਂ ਲਿਖ ਦਿੱਤਾ ਹੈਗਾ ਸਕਿੱਲਡ ਵਰਕਰਸ, ਜਿਹੜੀ ਉਹਨਾਂ ਦੀ ਮਾਈਗ੍ਰੇਸ਼ਨ ਹੈਗੀ ਹੈ, ਠੀਕ ਹੈ, ਆਪਣੀ ਕੰਟਰੀ ਨੂੰ ਛੱਡ ਕੇ ਜਾਣਾ ਕਿਤੇ ਹੋਰ ਜਾਣਾ ਹੈ, ਠੀਕ ਹੈ, ਉਹ ਜਿਹੜਾ ਟ੍ਰੈਂਡ ਹੈਗਾ ਉਹ ਕੀ ਕਰੇਗਾ, ਵਿਲ ਲੀਡ ਟੂ ਪੂਅਰ ਗਰੋਥ ਆਫ ਪਰਟੀਕੁਲਰ ਨੇਸ਼ਨ, ਠੀਕ ਹੈ, ਕਿ ਇਹ ਜਿਹੜੀ ਪ੍ਰੋਬਲਮ ਹੈ ਲਾਈਕ ਹੈਗਾ ਇਹ ਟ੍ਰੈਂਡ, ਉਹ ਕੀ ਕਰੂਗਾ ਪੂਅਰ ਗਰੋਥ ਨੂੰ ਜਿਹੜਾ ਲੀਡ ਕਰਦਾ ਹੈ। ਪੂਅਰ ਗਰੋਥ ਕਿੱਦਾਂ, ਜਿੱਦਾਂ ਲਾਈਕ ਨਾ ਆਪਾਂ ਇਹੀ ਚੀਜ਼ ਲਿਖੀ ਸੀ ਨਾ ਕਿ ਨਾ ਉਹਨਾਂ ਨੂੰ ਮੈਡੀਕਲ ਸਿਸਟਮ ਮਿਲੇਗਾ ਨਾ ਐਜੂਕੇਸ਼ਨ ਸਿਸਟਮ ਮਿਲੇਗਾ, ਦੈਨ ਕੀ ਹੋਏਗਾ, ਤਾਂ ਉਹ ਇੱਕ ਪੂਅਰ ਗਰੋਥ ਹੋਏਗੀ, ਠੀਕ ਹੈ। ਆਪਾਂ ਰਿਜ਼ਲਟ ਵੀ ਕੱਢਿਆ ਸੀਗਾ ਕਿ ਇਹ ਜਨਰੇਸ਼ਨ ਦੇ ਲਈ ਡੇਂਜਰਸ ਹੈ, ਠੀਕ ਹੈ, ਤਾਂ ਉਹ ਚੀਜ਼ ਲਿਖ ਦਿੱਤੀ ਆਪਾਂ। ਬਟ ਉਸ ਤੋਂ ਅੱਗੇ ਆਪਾਂ ਕੀ ਲਿਖਿਆ, ਦਿਸ ਪ੍ਰੋਬਲਮ ਕੈਨ ਬੀ ਸੋਲਵ ਬਾਏ, ਠੀਕ ਹੈ, ਪੈਸਿਵ ਐਡ ਕੀਤਾ, ਕੈਨ ਬੀ ਸੋਲਵ ਬਾਏ ਇਨਕਰੀਜ਼ਿੰਗ ਵੇਜਸ ਐਜ਼ ਵੈਲ ਐਜ਼ ਵਰਕ ਓਪਰਚੁਨਿਟੀਜ਼, ਠੀਕ ਹੈ, ਕਿ ਵਰਕ ਓਪਰਚੁਨਿਟੀ ਐਂਡ ਵੇਜਸ ਨੂੰ ਇਨਕਰੀਜ਼ ਕਰਕੇ ਜਿਹੜੀ ਇਹ ਪ੍ਰੋਬਲਮ ਨੂੰ ਸੋਲਵ ਕੀਤਾ ਜਾ ਸਕਦਾ, ਠੀਕ ਹੈ। ਤਾਂ ਹੁਣ ਦੇਖੋ ਆਪਾਂ ਵੇਰੀਏਸ਼ਨ ਇਹਦੇ ਵਿੱਚ ਐਡ ਕਰ ਦਿੱਤੀ, ਪੈਸਿਵ ਐਡ ਹੋ ਗਿਆ, ਠੀਕ ਹੈ, ਆਪਣਾ ਲਾਸਟ 'ਤੇ ਪੈਸਿਵ ਐਡ ਹੋ ਗਿਆ। ਆਪਾਂ ਕੰਪਲੈਕਸ ਵੀ ਐਡ ਕਰ ਦਿੱਤਾ ਸੀ, ਆਲ ਦੋ ਜੈਟ ਵਾਲਾ ਸਟਾਰਟਿੰਗ ਦੇ ਵਿੱਚ ਹੀ ਲਗਾ ਦਿੱਤਾ ਸੀਗਾ, ਠੀਕ ਹੈ, ਇੱਦਾਂ। ਅਤੇ ਆਪਣੇ ਕੋਲ ਕੰਡੀਸ਼ਨਲ ਸੈਂਟੈਂਸ ਵੀ ਵਾਲਾ ਹੋ ਗਿਆ ਸੀਗਾ, ਬੇਸਿਕ ਵੀ ਹੋ ਗਈ ਸੀ, ਨੋਟ ਓਨਲੀ ਬਟ ਆਲਸੋ, ਜਿੰਨੀਆਂ ਵੇਰੀਏਸ਼ਨ ਤੁਸੀਂ ਐਡ ਕਰ ਸਕਦੇ ਆ ਮਤਲਬ ਓਨੀਆਂ ਕਰੋ, ਠੀਕ ਹੈ। ਅਤੇ ਵਕੈਬ ਦਾ ਪਾਰਟ ਆਪਣਾ ਉਸੇ ਤਰੀਕੇ ਨਾਲ ਕਵਰ ਹੋ ਗਿਆ ਸੀ, ਲਾਈਕ ਜਦੋਂ ਆਪਾਂ ਹਰ ਵਾਰ ਇੱਕ ਡਿਫਰੈਂਟ ਵਰਡ ਯੂਜ਼ ਕਰਦੇ ਸੀ, ਲਾਈਕ ਟੂਟਰ, ਠੀਕ ਹੈ, ਟੀਚਰਸ, ਐਜੂਕੇਟਰ, ਪ੍ਰੋਫੈਸਰਸ, ਇੱਦਾਂ ਦੇ ਵਰਡ ਜਿਹੜੇ ਸਿਨੋਨਿਮ ਹੁੰਦੇ ਉਹ ਆਪਣੀ ਵਕੈਬ ਦਾ ਪਾਰਟ ਕਵਰ ਕਰ ਦਿੰਦੇ ਆ, ਠੀਕ ਹੈ। ਤਾਂ ਇੱਕ ਚੀਜ਼ ਜਿਹੜੀ ਤੁਸੀਂ ਅਵੋਇਡ ਕਰਨੀ ਆ ਉਹ ਕੀ ਆ, ਵੇਰੀਏਸ਼ਨ ਦੀ ਰੈਪੀਟੇਸ਼ਨ, ਠੀਕ ਹੈ। ਵਰਡ ਦੀ ਰੈਪੀਟੇਸ਼ਨ ਚੱਲ ਜਾਏਗੀ ਕਿਤੇ ਨਾ ਕਿਤੇ, ਅਗਰ ਤੁਸੀਂ ਵਰਡ ਰਿਪੀਟ ਕਰਤਾ ਇਟਸ ਓਕੇ, ਉਹ ਚੱਲ ਜਾਏਗਾ, ਬਟ ਕੀ ਆ ਸੈਂਟੈਂਸ ਜਿਹੜੀ ਆਪਣੀ ਵੇਰੀਏਸ਼ਨ ਹੈਗੀ ਉਹ ਨਹੀਂ ਚੱਲੇਗੀ। ਲਾਈਕ ਤੁਸੀਂ ਅਗਰ ਇੱਕ ਆਲ ਦੋ ਜੈਟ ਵਾਲਾ ਇੱਥੇ ਸਟਾਰਟਿੰਗ ਦੇ ਵਿੱਚ ਬਣਾ ਦਿੱਤਾ ਹੈਗਾ, ਤਾਂ ਟਰਾਈ ਕਰੋ ਕਿਤੇ ਹੋਰ ਨਾ ਬਣੇ। ਅਗਰ ਹੋਰ ਕਿਤੇ ਬਣ ਰਿਹਾ ਤਾਂ ਉਹਨੂੰ ਮਤਲਬ ਕਿ ਹੋਰ ਕੰਪਲੈਕਸ ਐਡ ਕਰ ਦਿਓ, ਬਟ ਉਹ ਸੇਮ ਵਾਲਾ ਕੰਪਲੈਕਸ ਨਾ ਐਡ ਕਰੋ, ਠੀਕ ਹੈ। ਆਲ ਦੋ ਜੈਟ ਵਾਲਾ ਨਾ ਲਗਾਓ, ਫਿਰ ਕੋਈ ਹੋਰ ਲਗਾ ਦਿਓ, ਠੀਕ ਹੈ। ਤਾਂ ਇਸ ਤਰੀਕੇ ਨਾਲ ਹੁੰਦਾ ਕਿ ਵੇਰੀਏਸ਼ਨ ਆਪਾਂ ਸੈਂਟੈਂਸ ਵੇਰੀਏਸ਼ਨ ਐਡ ਨਹੀਂ ਕਰਦੇ ਕਰਨੀ ਹੁੰਦੀਗੀ, ਬਾਕੀ ਜੋ ਤੁਸੀਂ ਮਰਜ਼ੀ ਐਡ ਕਰ ਲਓ, ਠੀਕ ਹੈ। ਤਾਂ ਇਹ ਆਪਣੇ ਕੋਲ ਵੇਰੀਏਸ਼ਨ ਹੁੰਦੀਆਂ ਹੈ। ਤਾਂ ਟਾਸਕ ਟੂ ਨੂੰ ਇੰਪਰੂਵ ਕਰਨ ਦੇ ਲਈ ਇੱਕ ਤਾਂ ਸਟਰਕਚਰ 'ਤੇ ਧਿਆਨ ਦਿਓ, ਇੱਕ ਪਹਿਲਾਂ ਟਾਈਪਸ ਦਾ ਦੇਖ ਲਓ ਕਿ ਹਰ ਨੂੰ ਕਿਸ ਤਰੀਕੇ ਦੇ ਨਾਲ ਲਿਖਣਾ, ਕਿਉਂਕਿ ਇੱਕ ਮਾਈਨਰ ਜੀ ਮਿਸਟੇਕ ਤੁਹਾਡਾ ਟਾਸਕ ਰਿਸਪੋਂਸ ਵੀਕ ਕਰ ਸਕਦੀ ਹੈ। ਅਗਰ ਤੁਸੀਂ ਸਪੋਜ਼ ਕਰੋ ਪੋਜ਼ਿਟਿਵ ਨੈਗੇਟਿਵ ਡਿਵੈਲਪਮੈਂਟ ਆ, ਤੁਸੀਂ ਪਾਰਸ਼ਲੀ ਚਲੇ ਗਏ, ਚਾਹੇ ਜਿੰਨਾ ਮਰਜ਼ੀ ਵਧੀਆ ਲਿਖਿਆ ਹੈਗਾ, ਤਾਂ ਸਾਰਾ ਟਾਸਕ ਰਿਸਪੋਂਸ ਵੀਕ ਹੋ ਜਾਏਗਾ, ਠੀਕ ਹੈ। ਸੋ ਪਲੀਜ਼ ਪਹਿਲਾਂ ਕੁਐਸਚਨ ਚੰਗੀ ਤਰ੍ਹਾਂ ਰੀਡ ਕਰਿਆ ਕਰੋ, ਦੈਨ ਦੇਖਿਆ ਕਰੋ ਕਿ ਇਹ ਪੁੱਛਿਆ ਕੀ ਹੈ ਅਤੇ ਮੈਂ ਆਨਸਰ ਕੀ ਕਰਨਾ ਹੈਗਾ, ਠੀਕ ਹੈ। ਤਾਂ ਆਈ ਹੋਪ ਅੱਜ ਦੀ ਵੀਡੀਓ ਜਿਹੜੀ ਤੁਹਾਡੀ ਇਨਫੋਰਮੇਟਿਵ ਹੋਵੇਗੀ। ਥੈਂਕਸ ਫੋਰ ਵਾਚਿੰਗ।